पंजाब दे नवे कैबिनेट मंत्री फौजा सिंह सरारी ने अपना अहुदा संभाल लिया। इस वक्त वो मेरे नाल ने। फौजा जी, 35 साल की रिटायरमेंट तो बाद फिर सर्विस शुरू हो चुकी है और हुण जिहड़ी नवी सर्विस है कैबिनेट मंत्री दे तौर ते है। दुरुस्ती करदे आ जी, 36 साल 1 महीना ते 4 दिन की नौकरी पूरी करन तो बाद कैबिनेट रैंक मिलिया, पर अपनी जिम्मेवारियां दा एहसास पहलां नालों वध गया। मेरे चाहण वाले मैनूं कितने कोल खड़े, सारे खुश ने, मैं भी खुश हाँ। पर मैनूं जदों जिम्मेवारियां जिस तरह महकमे मिले आ, महकमे दे अफसर आए आ, दस रहे हैं कि कमियां पूरियां करनियां, उस लिए चिंतित हाँ, खुशी भी बहुत है। डिफेंस दे विच तुसी रहे होए हो, पुलिस दा महकमा है, डिफेंस सर्विस दिती गई है, फ्रीडम फाइटर दे जिहड़े भलाई दा काम है वह दिता गया है। इस तो अलावा जिहड़े एरिए तो जित के आउंदे हो, हॉर्टीकल्चर दा खास तौर ते डिपार्टमेंट है वह दिता गया है, फूड प्रोसैसिंग दा काम जिहड़ा हाले तक तुहाडे एरिए च लगभग ना दे बराबर नजर आउंदा है वह दिता गया है। तो हुण हल्कियां लैंदे भी इक वड्डियां उम्मीदां तुहाडे ते वज गईआं होणगीआं कि हुण तां साडा मंत्री है साडे एरिए दा, घट्टो घट्ट इह काम तां साडे पूरे करके देगा। बिल्कुल जी, जिला फिरोजपुर दे विच इक अबोर है जिथे असीं किनुआं दी राजधानी कहिंदे आ, उत्थे कई किसान भरावां ने जिहड़े गरीब सी उन्होंने बाग पट्टने शुरू कर दिते, वो जल्दी उन्होंने कोल पहुंच के उन्होंने आबाद करांगे, हर संभव कोशिश करांगे जिन्नी कर सकते उन्होंने लई, जिस तरह छोटे किसान है उन्होंने कोल प्रोसैसिंग लई नहीं है साधन ते ना ही स्टोर कर सकते हैं, तो वो जिन्नियां सबसिडियां जां जिस तरह का भी उन्होंने भला कर सकते हैं करांगे। बाकी तुसीं भलाई विभाग की गल की है, सबका सैनिक जिहड़े हुंदे उन्होंने भलाई लई वह देश के रखवाले ने, तो दूसरे पासे आजादी घलाटियां का महकमा मिलिया, जे वह आजादी घलाटी उद्यम ना करते तो अज मैं इस तरह नहीं खड़े होना सी, ना ही तुसी मैनू मेरी इंटरव्यू करनी सी, अज उन्हां दी देण आजादी घलाटियां दी, उन्हां दी भी जिन्नियां भी समस्यावां ने वो पूरियां हल कीतियां जाणगीआं। सालां दे विच लगातार फूड प्रोसैसिंग मिनिस्टर भी जदों पंजाब दे रहे हुण खास तौर ते, क्योंकि मुक्तसर कितें ना लंबी एरिया फिर भी तुहाडे एरिए दे विच फूड प्रोसैसिंग सरकारी कारखाना उस तरीके नजर नहीं आ रहा, लेके वर्क किया जाएगा कि केंद्र के मंत्रियों नाल राबते कायम किए जाण, पंजाब सरकार उद्यम करे। बिल्कुल जी, पंजाब सरकार दे राही तां करने ही करने, उस तो अलावा भी अगर कोई जिवें NRI साहब जिहड़े ने कई बार कोशिश करते कि असीं कोई फैक्टरी लाउणी है, उन्हां नूं भी पहल देवांगे भी अपना के अपने जिहड़ा उन्हां दी जायदाद है उन्हूं सुरक्षित भी कर लैणगे ते नाल ही उह प्रोसैसिंग प्लांट लाउणगे, क्योंकि इस तों पहलां जिहड़ा सी रवायती पार्टियां जदों राज करदियां सी ना उह लोक सुरक्षित नहीं सी, जिस तरह तुसी सुनिया कि फैक्टरी जिन्नियां भी सी इंडस्ट्रीज सारियां इत्थों बाहरली स्टेटां नूं चलियां गईयां सी, उह इसे करके गईयां सी जदों उहनां ते प्रेशराइज करदे सी, स्पष्ट करदा कि इत्थों तक हिस्सा मंगदे सी, लोक पंजाब नूं छड्ड गए, सारे मुड़ के लियावांगे ते उहनां दी सुरक्षित उहनां नूं सुरक्षित रखांगे, उहनां दे सारे हक राखवें होणगे, अपने आप नूं महसूस करनगे कि असीं पंजाब विच दुबारा फैक्टरी लाई है ते साडी फैक्टरी जिहड़ी वधिया चल रही है और असीं सुरक्षित है, क्योंकि कमीशन मंगण वाला कोई नहीं होणा। पंजाब दे बहुत सारे फल ने जिहड़े मशहूर रहे ने, चाहे किन्नू दा जिक्र कर लईए, पठानकोट दी लीची दा जिक्र कर लईए, किन्नुआं दा पूरा गढ़ हैगा तुहाडे एरिए, जिहड़े एरिए च पूरी बैल्ट दा मैं जिक्र कर रहा हां, बहुत सारे लोक ने जिहड़े प्राइवेट तौर ते खेती करदे ने पर सरकारी मदद जां कह लईए कि सरकार दे वल्लों किसी तरीके की हैल्प है जिहड़ी ओह नहीं मिल रही सी, तां उस चीज़ नूं किस तरीके दे नाल इह काम कीता जावे कि सरकारी स्टोर, जिस तरीके नाल मैं गल कर रहा हां, मार्कफेड दा जिक्र कर लईए, चाहे होर सरकारी स्टोरां दा जिक्र कर लईए जां प्राइवेट स्टोर आ उत्थे सरकार अपने वल्लों इह चीज़ां पैक करके भेजे। बिल्कुल ठीक है, जिहड़े तुसीं सरकारी इदारे मार्कफेड की गल कर रहे हो वह पहला ही काटे च चल रहे ने, वह रिजल्ट यही है कि हर गल पिछी जो भी सही नहीं सी तां ही होया, तो हुण कोशिश करांगे सरकारी इदारे भी चलावांगे, प्राइवेट इदारियां नूं भी प्रायोरिटी देवांगे, जिस तरह भी हो सकिया, जिस तरह तुसीं लीची की गल की है किनू है, वह सारे ज़्यादा लंबा समा सुरक्षित नहीं रह सकते अगर उन्होंने कोल्ड स्टोर नहीं मिलता, तो यह जरूरी है, पूरा करांगे, खुशहाल होणगे किसान। ਤੁਹਾਡੇ ਨਾਲ ਕੌਣ ਨੇ, ਫੈਮਿਲੀ ਮੈਂਬਰ ਕਿਹੜੇ ਕਿਹੜੇ ਨੇ, ਇੰਟਰੋਡਕਸ਼ਨ ਕਰਾ ਦੇ। ਇਹ ਪਤਨੀ ਜਿਹੜੀ ਜੀਵਨ ਸਾਥੀ ਮੇਰੀ ਚਰਨਜੀਤ ਕੌਰ, ਜਿਨ੍ਹਾਂ ਨੇ ਨੌਕਰੀ ਦੌਰਾਨ ਵੀ ਮੇਰਾ ਬੜਾ ਸਹਿਯੋਗ ਕੀਤਾ, ਕਈ ਵਾਰੀ ਡਿਊਟੀ ਤੋਂ ਅੱਕੇ ਥੱਕੇ ਰਾਤ ਨੂੰ 12-1 ਵਜੇ ਆਉਣਾ ਤੇ 4 ਵਜੇ ਹਾਈਕੋਰਟ ਦਾ ਰੁਖ ਕਰਨਾ ਹੁੰਦਾ ਸੀ, ਪੈਰਵੀ ਲਿਆਉਣਾ ਹੁੰਦਾ ਸੀ, ਤਾਂ ਇਹਨਾਂ ਨੇ ਉਠਾ ਕੇ ਕਿ ਹੁਣ 4 ਵਜ ਗਏ, ਹੁਣ ਨਾ ਲਓ ਬੱਸ ਨਿਕਲਣ ਵਾਲੀ 4:20 ਤੇ ਬੱਸ ਜਾਣੀ ਹੈ, ਤੁਸੀਂ ਲੇਟ ਹੋ ਗਏ, ਪੂਰਾ ਨੌਕਰੀ ਕਰਾਉਣ ਵਿੱਚ ਵੀ ਇਹਨਾਂ ਦਾ ਸਹਿਯੋਗ ਤੇ ਰਾਜਨੀਤੀ ਵਿੱਚ ਵੀ ਜਦੋਂ ਆਏ ਤਾਂ ਉਦੋਂ ਇੱਕ ਵਾਰੀ ਜ਼ਰੂਰ ਕਿਹਾ ਸੀ ਕਿ ਰਾਜਨੀਤਿਕ ਲੋਕ ਜਿਹੜੇ ਹੁੰਦੇ ਆਪਣੀ ਜਾਇਦਾਦ ਗੁਆ ਬੈਠਦੇ ਆ, ਬਣਾ ਵੀ ਜਾਂਦੇ ਆ, ਨਹੀਂ ਬਣਾਉਣ ਵਾਲਿਆਂ ਵਿੱਚ ਤਾਂ ਹੈ ਨਹੀਂ, ਨਾ ਬਣਾਉਣੇ ਹੁੰਦੇ ਤਾਂ ਫਿਰ ਮੈਂ ਸੈਂਟਰੋ ਕਾਰ ਲੋਨ 'ਤੇ ਨਹੀਂ ਲੈਂਦਾ ਸੀ, ਅਜੇ ਤੱਕ ਵੀ ਸਰਕਾਰੀ ਗੱਡੀ ਮਿਲੀ ਹੈ ਉਹੀ ਹੈ, ਅਤੇ ਬਣਾਉਣ ਵਾਲਿਆਂ 'ਚ ਨਹੀਂ ਹੈ, ਆਪਾਂ ਤਾਂ ਤਨ ਮਨ ਧਨ ਲਾਉਣ ਵਾਲਿਆਂ 'ਚ ਹੈ, ਅਤੇ ਨਾਲ ਬੇਟੀ ਖੜੀ ਹੈ ਸਿਮਰਨਜੀਤ ਕੌਰ, ਇਹਨਾਂ ਨੇ ਵੀ ਰਾਜਨੀਤੀ 'ਚ ਸਹਿਯੋਗ ਕੀਤਾ, ਮੈਂ ਇਕੱਲਾ ਮਹਿਸੂਸ ਕਰਦਾ ਸੀ ਪਰ ਇਕੱਲਾ ਨਹੀਂ ਹੁੰਦਾ ਕਦੇ ਵੀ ਬੰਦਾ, ਸਾਰਾ ਇਲਾਕਾ ਨਾਲ ਸੀ, ਅਤੇ ਇਹਨਾਂ ਨੇ ਵੀ ਵਧੀਆ ਯੋਗਦਾਨ ਪਾਇਆ। जिस तरीके दे नाल सर ने गल की थी, पहला तरीका भुगतान हाई कोर्ट आउंदे सी ते उही चौंक है जिथों लंघ के पहला सज्जे वाले पासे चले जांदे सी, हुण खब्बे वाले पासे विधानसभा जां सेक्रेटेरिएट पहुंच जांदे आ। हां जी, हां जी।
ਖੁਸ਼ੀ ਹੈ ਬਸ ਇੰਨੀ। ਜਦੋਂ ਇੱਕ ਰਿਟਾਇਰਮੈਂਟ ਤੋਂ ਬਾਅਦ ਇਹ ਫੈਸਲਾ ਲਿਆ, ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ ਵੀ ਵਧੀਆ ਰਿਟਾਇਰ ਹੋ ਗਏ ਹੁਣ ਠੀਕ ਰਹੋ, ਪਰ ਰਾਜਨੀਤੀ ਚ ਜਦੋਂ ਕਦਮ ਰੱਖਿਆ ਤਾਂ ਕੀ ਫੈਸਲਾ ਕਿਵੇਂ ਲੱਗਾ? ਮੈਂ ਕਹਿੰਦੀ ਸੀ ਨਹੀਂ ਰਾਜਨੀਤੀ ਕਰਨੀ, ਆਪਾਂ ਸੁੱਖ ਦੀ ਜ਼ਿੰਦਗੀ ਜਿਉਣਾ, ਕਿਉਂ ਛੋਟੇ ਬੱਚੇ ਸੀ, ਮੈਂ ਬੱਚਿਆਂ ਨੂੰ ਸੰਭਾਲ ਕਰਦੀ ਸੀ, ਇਹ ਡਿਊਟੀ ਕਰਦੇ ਸੀਗੇ ਜੀ ਸਰਦਾਰ ਜੀ, ਤੇ ਬਸ ਇਹੀ ਸਾਡੇ ਤਾਂ ਵੀ ਅਸੀਂ ਕੁਛ ਨਾਮ ਕਮਾ ਜੀ ਦੁਨੀਆਂ ਚ ਨਾ ਲੈਣ ਫਲਾਣਾ ਸੀ। ਸਪਸ਼ਟ ਕਰਦਾ ਜੀ ਮੇਰੀ ਗੱਲ ਕਰੋ ਕਿ ਉਦੋਂ ਇਹਨਾਂ ਨੇ ਕਹਿਣਾ, ਜਦੋਂ ਮੈਨੂੰ ਕਹਿਣਾ ਵੀ ਤੁਸੀਂ ਹਫ਼ਤਾ ਹੋ ਗਿਆ 15 ਦਿਨ ਘਰੇ ਨਹੀਂ ਆਏ, ਤਾਂ ਮੈਂ ਕਹਿ ਦੇਣਾ ਵੀ ਲੋਕ ਤਨਖਾਹ ਦਿੰਦੇ, ਮੈਂ ਲੋਕਾਂ ਦਾ ਨੌਕਰ ਹਾਂ, ਲੋਕ ਸੇਵਕ ਹਾਂ, ਅਤੇ ਇਸ ਕਰਕੇ ਮੈਨੂੰ ਉਹਨਾਂ ਕੋਲ ਉਹਨਾਂ ਦੀ ਗੱਲਬਾਤ ਅਤੇ ਤਕਲੀਫ ਸੁਣਨੀ ਪੈਂਦੀ, ਮੈਂ ਤਾਂ ਨਹੀਂ ਆਇਆ ਘਰ। ਫਿਰ ਜਦੋਂ ਰਾਜਨੀਤੀ 'ਚ ਆ ਗਏ ਤਾਂ ਉਦੋਂ ਵੀ ਇਹੀ ਗੱਲ ਹੋਣੀ ਵੀ ਹੁਣ ਮੈਂ ਜਿਨ੍ਹਾਂ ਨੇ ਮੈਨੂੰ ਚੁਣਿਆ ਮੈਂ ਉਹਨਾਂ ਦਾ, ਇਹ ਕਹਿੰਦੇ ਸਾਰੀ ਉਮਰ ਪਹਿਲਾਂ ਨੌਕਰੀ ਵਿੱਚ ਉਹਨਾਂ ਦਾ, ਹੁਣ ਚੁਣੇ ਗਏ ਉਹਨਾਂ ਦਾ, ਅਤੇ ਸਾਡੇ ਲਈ ਸਮਾਂ ਕਦੋਂ ਕੱਢਣਾ? ਬਹਾਨਾ ਸੇਮ ਹੀ ਰਿਹਾ ਕਹਿੰਦੇ। ਹੁਣ ਸਰਕਾਰ ਨਿਵਾਸ ਸਥਾਨ ਦੇਵੇਗੀ ਇੱਥੇ, ਪੰਜਾਬ ਸਰਕਾਰ ਵੱਲੋਂ ਕੋਈ ਅਲਾਟਮੈਂਟ ਹੋ ਜਾਂਦਾ ਮਕਾਨ ਤੇ ਨਾਲ ਰੱਖ ਲਾਂਗੇ। ਬਹਾਨਾ ਉਹੀ ਰਿਹਾ, ਪਹਿਲਾਂ ਪੁਲਿਸ ਚ ਲੋਕਾਂ ਦੀ ਸੇਵਾ ਕੀਤੀ ਤੇ ਹੁਣ ਰਾਜਨੀਤੀ ਚ ਲੋਕਾਂ ਦੀ ਸੇਵਾ। ਫਿਰ ਮੈਂ ਤਾਂ ਇਹੀ ਕਹਿੰਦੀ ਸੀ ਵੀ ਆਪਾਂ ਦੋਨੇ ਇਕੱਠੇ ਰਹੀਏ, ਜ਼ਿੰਦਗੀ ਸੁੱਖ ਦੀ ਜੀਏ, ਜਿਹੜੀ ਪਹਿਲਾਂ ਵਾਲੀ ਤਾਂ ਬੱਚਿਆਂ ਵਿੱਚ ਲੰਘ ਚੁੱਕੀ ਹੈ, ਹੁਣ ਆਪਾਂ ਸੁੱਖ ਦੀ ਜ਼ਿੰਦਗੀ। ਕਹਿੰਦੇ ਮੈਂ ਲੋਕਾਂ ਦੀ ਭਲਾ ਕਰਨਾ ਚਾਹੁੰਦਾ ਵੀ ਜਿੰਨਾ ਵੀ ਹੋ ਸਕੇ ਮੈਂ ਜ਼ਿੰਦਗੀ ਆਪ ਲੋਕਾਂ ਦੇ ਲਾਵਾਂ, ਤੇ ਬੱਚਿਆਂ ਨੂੰ ਅਵੇਅਰ ਕਰਾਂ ਵੀ ਤੁਸੀਂ ਵਧੀਆ ਪੜ੍ਹੋ ਲਿਖੋ, ਵੱਡੇ ਅਫਸਰ ਬਣੋ, ਸਾਰਾ ਇਹਨਾਂ ਦੀ ਇਹੀ ਸੋਚ। ਬੇਟੀ, ਤੁਹਾਡੀ ਬੇਟੀ ਵੀ ਨਾਲ ਹੈ, ਕਿਹੜੀ ਕਲਾਸ 'ਚ ਪੜ੍ਹਦੇ? ਬੇਟੀ ਨੇ ਤਾਂ ਸਾਰੀ ਗ੍ਰੈਜੂਏਸ਼ਨ ਕਰ ਲਈ ਜੀ। ਕੀ ਨਾਮ ਹੈ ਜੀ ਤੁਹਾਡਾ, ਕੀ ਕਿਹੜੀ ਕਿੰਨੀ ਸਟੱਡੀ ਕਰ ਲਈ? ਜੀ ਮੇਰਾ ਨੇਮ ਹੈ ਸਿਮਰਨਜੀਤ ਕੌਰ ਤੇ ਮੈਂ ਪੋਸਟ ਗ੍ਰੈਜੂਏਟ ਹਾਂ ਜੀ ਬੋਟੈਨੀਕਲ ਸਾਇੰਸਿਸ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਦੈਨ ਉਸ ਤੋਂ ਬਾਅਦ ਮੇਰਾ ਪਲਾਨ ਸੀ ਜੀ ਅਬਰੋਡ ਜਾਣ ਦਾ, ਜਿੱਦਾਂ ਸਾਰਾ ਯੂਥ ਬਾਹਰ ਜਾ ਰਿਹਾ ਕਿ ਇੱਥੇ ਕੁਛ ਨਹੀਂ ਹੈ, ਕੁਛ ਨਹੀਂ ਹੈ, ਤਾਂ ਮੇਰਾ ਵੀ ਪਲਾਨ ਸੀਗਾ, ਬਟ ਫਾਦਰ ਸਾਹਿਬ ਨੂੰ ਟਿਕਟ ਮਿਲੀ, ਤਾਂ ਉਸ ਟਾਈਮ ਮੇਰਾ ਕੋਈ ਵੀ ਲੈਣਾ ਦੇਣਾ ਨਹੀਂ ਸੀ ਪੋਲੀਟਿਕਸ ਦੇ ਨਾਲ, ਅਤੇ ਨਾ ਮੈਂ ਕਦੇ ਕੋਸ਼ਿਸ਼ ਕੀਤੀ ਅਤੇ ਨਾ ਕਦੇ ਸੋਚਿਆ ਸੀ ਇੱਦਾਂ ਹੋ ਜਾਵੇ, ਬਟ ਫਾਦਰ ਸਾਹਿਬ ਤੋਂ ਸ਼ਾਇਦ ਜੀਨਸ ਆਏ ਅਤੇ ਜਿਵੇਂ ਉਹਨਾਂ ਦੀ ਸੋਚਣੀ ਸੀ ਸਾਡੀ ਸੋਚ ਮਿਲਦੀ ਸੀ, ਤਾਂ ਬਿਨਾਂ ਕਿਸੇ ਪ੍ਰੈਕਟਿਸ ਤੋਂ, ਬਿਨਾਂ ਕਿਸੇ ਸਲਾਹ ਤੋਂ ਅਸੀਂ ਜੋ ਗੱਲਾਂ ਬੋਲਦੇ ਸੀ ਉਹ ਵੀ ਮੈਚ ਕਰਦੀਆਂ ਸੀਗੀਆਂ, ਤਾਂ ਡੈਫੀਨੇਟਲੀ ਸੋਚਿਆ ਨਹੀਂ ਸੀ, ਬਟ ਪਰਮਾਤਮਾ ਦੀ ਮੇਰੇ ਨਾਲ ਇੰਨਾ ਕੁਛ ਹੋ ਗਿਆ, ਉਸ ਪਰਮਾਤਮਾ ਨੇ ਕਰਾਇਆ। ਕੋਈ ਸਲਾਹ ਲਈ ਸੀ ਜਦੋਂ ਰਾਜਨੀਤੀ 'ਚ ਗਏ? ਤੁਹਾਡੇ ਤੋਂ ਪੁੱਛਿਆ ਵੀ ਮੈਂ ਰਾਜਨੀਤੀ 'ਚ ਜਾਣਾ ਚਾਹੁੰਦਾ, ਤੁਹਾਡੇ ਤੋਂ ਕੋਈ ਰਿਐਕਸ਼ਨ ਲਿਆ ਹੋਵੇ ਤਾਂ ਤੁਹਾਡਾ ਫਸਟ ਰਿਐਕਸ਼ਨ ਕੀ ਸੀ ਜਦ ਤੁਹਾਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਹੋਣਾ ਇੱਕ ਪਾਰਟੀ ਜੁਆਇਨ ਕਰ ਰਹੇ ਆ ਰਿਟਾਇਰਮੈਂਟ ਤੋਂ ਬਾਅਦ? ਜੀ ਜੀ, ਟੂ ਬੀ ਵੈਰੀ ਫਰੈਂਕ, ਮੈਂ ਤੇ ਮੇਰੇ ਮਦਰ ਸੀ ਘਰੇ, ਮੇਰੇ ਦੋਨੋਂ ਸਿਸਟਰਸ ਮੈਰਿਡ ਨੇ, ਤੇ ਅਸੀਂ ਕਹਿਣਾ ਕਿ ਛੱਡੋ ਘਰ ਦੇ ਕੰਮ ਕਾਰ ਹੀ ਕਰੋ, ਹੁਣ ਪੈਨਸ਼ਨ ਮਿਲ ਜਾਣੀ ਹੈ, ਘਰੇ ਬੈਠੋ, ਮੈਂ ਬਾਹਰ ਚਲੇ ਜਾਣਾ, ਆਰਾਮ ਦੀ ਜ਼ਿੰਦਗੀ ਜਿਉ। ਬਟ ਇੱਕ ਚੀਜ਼ ਜੋ ਹਮੇਸ਼ਾ ਮੇਰੇ ਪੇਰੈਂਟਸ ਦੇ ਵਿੱਚ ਮੈਂ ਦੇਖੀ ਹੈ ਕਿ ਇਹਨਾਂ ਨੇ ਸੇਵਾ ਬਹੁਤ ਕਰੀ ਹੈ, ਭਾਵੇਂ ਉਹ ਇਨਸਾਨਾਂ ਦੀ ਹੈ, ਭਾਵੇਂ ਉਹ ਜਿਹੜੇ ਜਾਨਵਰ ਬੋਲ ਨਹੀਂ ਸਕਦੇ ਉਹਨਾਂ ਦੀ ਸੇਵਾ, ਤਾਂ ਹਜੇ ਵੀ ਸੇਵਾ ਮੰਗਦੇ ਸੀ ਤਾਂ ਸੇਵਾ ਇਸ ਤਰੀਕੇ ਨਾਲ ਮਿਲੇਗੀ ਕਦੇ ਸੋਚਿਆ ਨਹੀਂ ਸੀਗਾ। ਤੇ ਜਦੋਂ ਪੋਲੀਟਿਕਸ ਦੇ ਵਿੱਚ ਆਏ, ਡੈਫੀਨੇਟਲੀ ਮੈਂ ਇਹੀ ਕਿਹਾ ਸੀ ਕਿ ਰਾਜਨੀਤੀ ਇੱਕ ਚਿੱਕੜ ਆ, ਤੁਸੀਂ ਜਿੰਨੇ ਮਰਜ਼ੀ ਅੱਛੇ ਕੰਮ ਕਰੋ, ਲੋਕ ਤੁਹਾਨੂੰ ਫਿਰ ਵੀ ਮਾੜਾ ਕਹਿਣਗੇ, ਉਹ ਚੀਜ਼ਾਂ ਦੇਖ ਵੀ ਰਹੇ, ਬਟ ਚਲੋ ਪਰਮਾਤਮਾ ਦੀ ਮਿਹਰ ਹੈ ਕਿ ਪਰਸਨੈਲਿਟੀ ਇੱਦਾਂ ਦੀ ਸੀ ਕਿ ਲੰਘਦੇ ਵੀ ਸੀਗੇ ਤਾਂ ਲੋਕ ਵੈਸੇ ਸਲੂਟ ਕਰਦੇ ਸੀ, ਅੱਜ ਉਹ ਸਲੂਟ ਇਹਨਾਂ ਨੂੰ ਬਾਕੀ ਕਰ ਰਹੇ ਨੇ, ਤੇ ਮੈਂ ਬਹੁਤ ਖੁਸ਼ ਹਾਂ ਇਸ ਗੱਲ। ਸਰ ਦੇ ਨਾਲ ਗੱਲ ਕਰ ਰਹੇ ਸੀ, ਹਾਲਾਂਕਿ ਕਹਿੰਦੇ ਸੰਵਿਧਾਨ ਦਾ ਇੱਕ ਸਨਮਾਨ ਹੈ, ਕਿਸੇ ਸਮੇਂ ਸਰ ਨਾਕਿਆਂ ਤੇ ਖੜਦੇ ਹੋਣਗੇ, ਸਲੂਟ ਵੱਜਦੇ ਹੋਣਗੇ, ਪਰ ਹੁਣ ਜਿਹੜਾ ਗਾਰਡ ਆਫ ਆਨਰ ਉਹ SSP ਸਾਹਿਬ ਵੱਲੋਂ ਵੀ ਦਿੱਤਾ ਜਾਣਾ ਹੋਏਗਾ। ਦੇਖੋ ਜੀ, ਭਾਵੇਂ ਪੁਲਿਸ ਮਹਿਕਮੇ ਦੇ ਵਿੱਚ ਐਜ਼ ਅ ਕਾਂਸਟੇਬਲ ਭਰਤੀ ਹੋਏ ਸੀ ਤੇ ਐਜ਼ ਐਨ ਇੰਸਪੈਕਟਰ ਉਹ ਰਿਟਾਇਰ ਹੋਏ ਨੇ, ਪਰ ਫਿਰ ਵੀ ਆਪਦੇ ਮਹਿਕਮੇ ਨੂੰ ਇੰਨੀ ਇੱਜ਼ਤ ਤੇ ਮਾਨ ਬਖਸ਼ਦੇ ਨੇ ਕਿ ਜੋ ਛੋਟਾ ਜਿਹਾ ਆਪਾਂ ਕਹਿ ਸਕਦੇ ਕਿ ਹੋਮਗਾਰਡ ਵੀ ਹੋਏਗਾ, ਉਹ ਸਲੂਟ ਕਰਦਾ, ਫਾਦਰ ਸਾਹਿਬ ਵੀ ਅੱਗੇ ਉਹਨਾਂ ਨੂੰ ਸਲੂਟ ਕਰਦਾ। ਬੋਟੈਨੀਕਲ ਦੇ ਵਿੱਚ ਕੀਤਾ ਹੋਏਗਾ, ਦੂਜੇ ਪਾਸੇ ਹਾਰਟੀਕਲਚਰ ਡਿਪਾਰਟਮੈਂਟ ਇਹਨਾਂ ਨੂੰ ਮਿਲ ਚੁੱਕਾ ਹੈ, ਇੰਟਰਕਨੈਕਟਡ ਡਿਪਾਰਟਮੈਂਟ ਨੇ ਕਿਤੇ ਨਾ ਕਿਤੇ, ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਦੀ ਹੈਲਪ ਕਰੋਗੇ? ਜੀ, ਮੈਂ ਹੁਣੇ ਡਾਇਰੈਕਟਰ ਮੈਮ ਨਾਲ ਗੱਲ ਕਰ ਰਹੀ ਸੀ ਜੀ, ਤੇ ਮੈਂ ਉਹਨਾਂ ਨਾਲ ਸ਼ੇਅਰ ਕਰ ਰਹੀ ਸੀਗੀ, ਤਾਂ ਉਹਨਾਂ ਨੂੰ ਵੀ ਅੱਛਾ ਲੱਗਿਆ ਇਸ ਗੱਲਬਾਤ ਕਰਕੇ, ਕਿਉਂਕਿ ਹਾਰਟੀਕਲਚਰ ਦੇ ਵਿੱਚ ਔਰਨਾਮੈਂਟਲ ਪਲਾਂਟਸ ਹੁੰਦੇ ਆ, ਫੁੱਲ ਬੂਟੇ ਹੁੰਦੇ, ਤਾਂ ਜਿੱਦਾਂ ਪੰਜਾਬ ਨੂੰ ਸੋਹਣਾ ਬਣਾਉਣਾ ਤੇ ਉਹਦੇ ਵਿੱਚ ਮੈਨੂੰ ਲੱਗਦਾ ਫੁੱਲ ਬੂਟਿਆਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ, ਤੇ ਉਸ ਪੰਜਾਬ ਨੂੰ ਹਸਤਾ ਵਸਤਾ ਤੇ ਸੋਹਣਾ ਪੰਜਾਬ ਬਣਾਉਣ ਦੇ ਵਿੱਚ ਬਹੁਤ ਇਹਦਾ ਵੱਡਾ ਹਿੱਸਾ ਹੋਵੇਗਾ। ਤੁਹਾਡਾ ਯੋਗਦਾਨ ਬੋਟੈਨੀਕਲ ਦੇ ਤੌਰ ਤੇ ਸਰ ਦੇ ਲਈ ਰਹੇਗਾ, ਜੋ ਉਹਨਾਂ ਦੇ ਹਮੇਸ਼ਾ ਸਪੋਰਟ ਬਣ ਕੇ, ਜਿਵੇਂ ਉਹ ਮੇਰੇ ਨਾਲ ਖੜੇ ਨੇ, ਮੈਂ ਹਮੇਸ਼ਾ ਸਪੋਰਟ ਬਣ ਕੇ। ਬਹੁਤ ਬਹੁਤ ਧੰਨਵਾਦ, ਥੈਂਕ ਯੂ ਜੀ। ਸੋ ਫੌਜਾ ਸਿੰਘ ਸਰਾਰੀ ਜੀ ਦੇ ਵੱਲੋਂ ਅੱਜ ਆਪਣਾ ਡਿਪਾਰਟਮੈਂਟ ਜੁਆਇਨ ਕਰ ਲਿਆ ਗਿਆ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਅੱਗੇ ਦਾ ਜਿਹੜਾ ਕੰਮਕਾਜ ਆ ਉਹ ਰਹਿਣ ਵਾਲਾ ਹੈ। ਕੈਮਰਾਮੈਨ ਮੈਂ ਦੇਣਾ ਰੋਹਿਤ ਪੱਕਾ, ABP ਸਾਂਝਾ, ਚੰਡੀਗੜ੍ਹ। ABP ਸਾਂਝਾ, ਜੋਸ਼, ਜਜ਼ਬਾ, ਜਨੂੰਨ।